میرے نال آنا ہے رومن دی رات سے حضرت امام حسین دی ظاہری زندگی دی آخری رات ہے ستویں دا پانی بند اٹھویں پیاسیاں گزری نامی گزری زہرا دیاں نوہ دیاں بچیاں نو لے کے چپ کر کے خیمے چ رو رہی ہیں حضرت عباس پہرا دین دین کہ ویلے زہرا دیاں نوہ دیاں دی حالت بھی رہ دین علی مولا دا غیرت مند بچڑا علی مولا دی شجاعت دا وارث عباس ہاتھ ملیند ہے تو آقا حسین اجازت نہیں دین دے حضرت امام حسین دے حکمان دی تعمیل کرن والا عباس صاحب معرفت معرفت الہی اچ کامل ہے عباس میرے نال آنا شیعہ سنی بھائیاں ہو میں مصائب شروع کرن لگا مصائب دی رات ہے اے او رات زہرا دیاں دیاں ساری رات ستیاں نے اے او رات حسین دی ساڑھے ترے سال دی دھی سکینہ ساری رات بابے دے نال نال تر دی رہی ہے میرا مولا دے سکینہ سامنے بابے دا دامن اب کہہ دیا بابا میں سمجھیاں تیرے کول سم کیویں ونجا میرا مولا روندا بھی ہے سکینہ نوں انگل نال لا کے ٹردا بھی ہے اپنی غربت مظلومیت نوں دیکھدا بھی ہے رات گزردی ہے پئی مغربین دیاں نمازاں ختم ہوئیاں حضرت امام حسین اپنے دوستاں دے انصاراں دے اہل بیت دے خیمے ویکھ رہے ہیں جو میرے سجن میرے ناصر میرے معاون میرے مددگار میرے غمخوار کس رنگ وچ بیٹھے پہلے میرے مولا نے اپنے اصحاب دے خیمے لٹھے حبیب ابن مظاہر دا خیمہ ہے تمام ساتھی جمع ہے حبیب دے کے عہد ہے یاد رکھو عزم و استقلال دا دامن نہ چھوڑنا فجر لے وفا پیش کرنی ہے مگر اتنا خیال رکھنا ہے ساڈے تو پہلے کوئی سید نہ چلے جائے اگر سید پہلے مارے گیا پھر ساڈی نصرت دا کیا فائدہ ہر کوئی آدھا ہے حبیب تو بزرگ ہیں تیرے حکم دی تعمیل ہو سی میرا مولا مرحبا آ کے اگے ترے ہے جدو ہاشمیاں دے خیمے دتے حضرت عباس اپنے خیمے اپنے شاگرداں نوں جمع کر کے بیٹھے سڈ مار کے دن اکبر قاسم اون محمد حسن مسنا اون بن علی جعفر بن علی میں تاکید کرے نا اے مہمان اسا میزبان مہمان دی حفاظت کرنی ہے پہلے اسا منجنا ہے مہمان پچھو بن جائے میرا مولا ہر ایک نو داد بھی دیندا ہے تردا بھی دے جدو مستورات دی واری آئی ہے سب تو پہلے میرا مولا رکیہ دے خیمے وچ آئے میرا مولا دیکھ رہے پتر اگے بٹھائے ہوئے لے کہہ دیے میرے بچیاں دو کوفے چلے گئے بابا مارے گئے جڑے پھرا گئے ولے نہیں فجر لے مامے تو قربان ہو منا وہ زہرا دیاں دھیاں میں کنیز دی دھی آ زہرا دی اولاد پہلے نہ جائے پہلے کنیز دی اولاد جائے شہزادہ نما دین چڑھن دے ہر کسی نو پتہ لگ ویسی جو رکیا دلال کیویں وفا کرے دے میرا مولا آفرین آ کے دوجی بہن دے خیمے وچ آئے دوسری بہن دے خیمے وچ آ کے جو میرے مولا نے حال دتا ہے زہرا دی تھی مدت دی بیوا ہو کے پیکیاں دے آسرے تے جیون والی خیمے چ وال کھلے ہوئے چوب نال متھا لگا ہے رو کے آ جائے میرا اللہ میرا اپنا نصیب آج میرے کول کوئی پتر ہوندا میں بھی اس نوں سوار کے فجر لے حسین تو قربان کریں گی پترا والیاں اپنے اپنے پتر سوار رہی ہیں جدو میرے مولا دے رومن دا آواز بلند ہوئے راجی دے کنا تے گئے علی دا شیر بچڑا جلدی نال آیا مولا دے قدم چمکا دے مولا اتنا اچا روندے ہو آواز آئی عباس خیمے چ ویکھ زہرا دی تھی نے وال کھولے ہو
ਚੋਕਰਾਲ ਮੱਥਾ ਲਾਇਆ ਹੋਇਆ, ਮੇਰੀ ਉਜੜੀ ਭੈਣ ਕੁਲਸੂਮ ਪਈ ਆਦੀ ਏ, ਅੱਜ ਮੇਰੇ ਕੋਲ ਕੋਈ ਪੁੱਤਰ ਹੁੰਦਾ ਮੈਂ ਵੀ ਫਜਲੇ ਨੇ ਆਪਣਿਆਂ ਪੇਕਿਆਂ ਤੋਂ ਵਾਰ ਛੁੜੇਂਦੀ। ਹਜ਼ਰਤ ਅੱਬਾਸ ਤੇਰੀ ਵਫਾਤ ਨੂੰ ਸਦਕੇ ਮੇਰਾ ਮੌਲਾ ਜਲਦੀ ਨਾਲ ਪਿੱਛੇ ਹਟਿਆ, ਆਪਣੇ ਫਸਲ ਦਾ ਹੱਥ ਨਪਿਆ, ਦਰਵਾਜ਼ੇ ਤੇ ਖਲੋ ਕਿਆ ਦਾ ਲਹਰਾ ਦੀ ਧੀ ਇਜਾਜ਼ਤ ਹੈ, ਅੱਬਾਸ ਅੰਦਰ ਆ ਜਾ। ਸੈਨ ਉੱਠ ਪਿਆ ਜੀ ਫਿਰਾ ਬੇਨੀ ਤੋਂ ਇਜਾਜ਼ਤ ਮੰਗਦੇ ਮੇਰੀ ਸੈਨਾ ਕੁਛ ਦਿਸ ਮਿਲਾ ਵਨ ਯਾਦ ਉਹ ਪਹਿਲਾ ਜੁਮਲਾ ਫੇਰਾ ਜਨਾਬੇ ਕੁਲਸੂਮ ਨੇ ਆਖਿਆ ਕਿਸਮਤ ਨੂੰ ਰੋ ਰਹੀ ਆ ਔਲਾਦ ਕੋਈ ਨਹੀਂ ਮੈਂ ਫਜਲੇ ਹੁਸੈਨ ਤੂੰ ਕਿਆ ਕੁਰਬਾਨ ਕਰਾ ਗਾਜੀ ਦੇ ਕੇ ਆਖਦਾ ਦੋ ਕੁਰਬਾਨੀਆਂ ਨੀ ਇੱਕ ਮੈਂ ਆ ਇੱਕ ਮੇਰਾ ਪੁੱਤਰ ਹੈ ਦੋਨੋ ਕੁਰਬਾਨ ਕਰ ਲੈ ਤੇਰੀ ਮਰਜ਼ੀ ਇੱਕ ਕੁਰਬਾਨੀ ਦੇਵਣੀ ਹੈ ਤਾਂ ਵੀ ਤੇਰੀ ਮਰਜ਼ੀ ਉੱਥੇ ਬਰਾ ਦਾ ਮੱਥਾ ਚੁੰਮਕਿਆ ਹਜੇ ਮੇਰਾ ਵੀਰ ਮੈਂ ਤੇਰੇ ਵੀ ਸਦਕੇ ਤੇਰੀ ਪਾਲਣ ਵਾਲੀ ਦੇ ਵੀ ਸਦਕੇ ਗਾਜੀ ਰੋਂਦਾ ਵੀ ਰਿਹਾ ਪਹਿਰਾ ਵੀ ਦਿੰਦਾ ਰਿਹਾ ਮੌਲਾ ਤੁਹਾਨੂੰ ਆਬਾਦ ਰੱਖੇ ਅੱਜ ਰੋਵਣ ਦੀ ਰਾਤ ਮੈਂ ਵਹਿਣ ਸ਼ੁਰੂ ਕਰੇ ਨਾ ਜਦੋਂ ਉਹਦੀ ਭੈਣ ਦੇ ਖੈਮੇ ਦੇ ਕੋਲ ਮੇਰਾ ਮੌਲਾ ਹੈ ਸੈਨ ਦੀ ਜੋੜੀ ਅੱਗੇ ਖੜੀ ਏ ਮੇਰੀ ਪਾਕ ਸੈਨ ਨੇ ਦੋਹਾਂ ਬੱਚਿਆਂ ਨੂੰ ਖੜਾ ਕੀਤਾ ਹੈ ਚਿਰਾਗ ਬਲਦਾ ਹੱਥ ਉਠਾ ਕੇ ਅਜੇ ਬਾਹਰੇ ਲਾਹਾ ਦੋ ਕੁਰਬਾਨੀਆਂ ਪੇਸ਼ ਕਰੇ ਨਹੀਂ ਆ ਤੇ ਮੇਰੀਆਂ ਕਬੂਲ ਕਰੀ ਛਾਲਾ ਪੇਕੇ ਵੇੜੇ ਦੀ ਖੈਰ ਹੋਵੇ ਮੇਰਾ ਮੌਲਾ ਰੋਂਦਾ ਰਿਹਾ ਹਜ਼ਰਤ ਅੱਬਾਸ ਦੇ ਰਹਿਣ ਪਹਿਰਾ ਸ਼ਰੀਫਾ ਗੈਰਤਮੰਦਾਂ ਵਾਸਤੇ ਜੁਮਲਾ ਪੜਦਾ ਹਜ਼ਰਤ ਅੱਬਾਸ ਦਾ ਅਹਿਸਾਸ ਪੇਸ਼ ਕਰ ਰਿਹਾ ਜਦੋਂ ਪਹਿਰਾ ਦੇਂਦਿਆਂ ਗਾਜ਼ੀ ਦੂਰ ਚਲਾ ਗਿਆ ਵਾਪਸ ਮੱਲਿਆ ਹੈ ਆਰ ਕੇ ਦੇਖੇ ਕੋਈ ਬੀਬੀ ਏ ਪਰਦਾਦਾਰ ਏ ਸਿੱਧਿਆਂ ਨਾਲ ਬੈਠੀ ਏ ਰੋ ਰਹੀ ਏ ਰਾਜੀ ਕਦਮ ਰੋਕਿਆ ਦਾ ਬੀਬੀ ਕੌਣ ਦੁਖੀਆ ਮਸਤੂਰ ਏ ਜਿਹੜੀ ਰਾਤ ਦੇ ਵੇਲੇ ਸਿੱਧਿਆਂ ਚ ਬਹਿ ਕੇ ਰੋ ਰਹੀ ਏ ਸੈਨ ਪਹਿਲੀ ਵਾਰੀ ਨਹੀਂ ਬੋਲੀ ਰੋ ਕੇ ਅੱਬਾਸ ਆਖਦਾ ਮਾਲੂਮ ਥੀਂਦਾ ਤੈਨੂੰ ਕਹੇ ਬਹੁਤ ਸਤਾਇਆ ਏ ਜਿਹੜੀ ਰਾਤ ਦੇ ਵੇਲੇ ਰੋਂਦੀ ਏ ਮੈਂ ਅਲੀ ਦਾ ਪੁੱਤਰ ਹਾਂ ਮੈਂ ਅੱਬਾਸ ਹਾਂ ਬੀਬੀ ਜੇ ਇਜਾਜ਼ਤ ਦੇਵੇ ਮੈਂ ਤੇਰੇ ਕੋਲ ਆ ਕੇ ਪੁੱਛ ਲਵਾਂ ਤੈਨੂੰ ਕਹਿ ਸਤਾਇਆ ਜ਼ਹਰਾ ਦੀ ਧੀ ਸੱਜਾ ਹੱਥ ਉਠਾ ਕੇ ਆਦੀ ਅੱਬਾਸ ਪਰੇ ਨਾ ਖੜੋ ਨੇੜੇ ਆ ਮੈਂ ਤੇਰੀ ਉਜੜੀ ਭੈਣ ਜ਼ੈਨਬਾ ਸਦਕੇ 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 ਜਦੋਂ ਜ਼ੈਨਬ ਦਾ ਨਾਮ ਆਏ ਹਜ਼ਰਤ ਅੱਬਾਸ ਦੀਆਂ ਢਾਈ ਨਿਕਲੀਆਂ ਆਵਾਜ਼ ਆਈ ਮਖਦੂਮਾ ਮੇਰੇ ਜੀਦੀਆਂ ਹੀ ਅੱਜ ਬਾਹਰ ਆ ਗਏ ਅਜੇ ਤਾਂ ਮੈਂ ਜੀਂਦਾ ਜ਼ਹਰਾ ਦੀ ਧੀ ਆਦੀ ਏ ਜਿਸ ਨਾਲ ਗਰਜ ਹੋਵੇ ਉਸਦੇ ਰਾਹਾਂ ਚ ਬਾਹਣਾ ਪਾਉਂਦਾ ਹੈ ਮਖਦੂਮਾ ਨੌਕਰ ਨਾਲ ਕਿਆ ਕਰਦੇ ਸੈਯਦਾਦੀ ਉੱਠ ਕੇ ਬਿਰਾ ਦਾ ਮੱਥਾ ਚੁਮਕਿਆ ਦੀਏ ਇਸ ਵਾਸਤੇ ਆਈਆਂ ਕੋਈ ਹੋਰ ਨਾ ਸੁਣੇ ਤੂੰ ਵੀ ਅਲੀ ਦਾ ਪੁੱਤਰ ਹੈ ਹੁਸੈਨ ਵੀ ਅਲੀ ਦਾ ਬਛੜਾ ਹੈ ਤੇ ਮੈਂ ਜ਼ਹਰਾ ਦੀ ਧੀ ਹਾਂ ਇਹ ਸ਼ਾਮੀ ਕੂਫੀ ਸਲਾਹ ਕਰ ਰਿਹਾ ਮੈਨੂੰ ਅਕਬਰ ਨੇ ਦੱਸਿਆ ਜੋ ਸ਼ਾਮੀਆਂ ਦੀ ਸਲਾਹ ਹੈ ਜਿਸ ਤਰ੍ਹਾਂ ਵੀ ਹੋ ਸਕੇ ਅੱਬਾਸ ਨੂੰ ਹੁਸੈਨ ਤੋਂ ਅਲੱਗ ਕਰ ਦਿਓ ਫਿਰ ਹੁਸੈਨ ਦਾ ਮਾਰਨਾ ਸੌਖਾ ਹੈ ਮੱਤਾ ਕੋਈ ਚਾਲ ਚੱਲਣ ਅੱਬਾਸ ਕੁਰਬਾਨੀ ਦੇ ਨਾ ਦੇ ਤੇਰੀ ਮਰਜ਼ੀ ਮੈਂ ਜ਼ੈਨਬ ਹੋ ਕੇ ਮਿੰਨਤ ਕਰੇ ਨਹੀਂ ਆ ਜਦ ਤੱਕ ਮੇਰਾ ਵੀਰ ਜੀਂਦਾ ਹੈ ਮੇਰੇ ਬਰਾ ਨੂੰ ਛੋੜ ਕੇ ਨਾ ਵੰਜੀ ਆਜ਼ਾਦ ਆ ਰਹੋ ਸ਼ੀਆ ਸੁਨੀ ਬਾਈਆਂ ਮੇਰਾ ਮੌਲਾ ਹੁਸੈਨ ਤੁਰਦਾ ਵੀ ਰਹੇ ਦੇਦਾ ਵੀ ਰਹੇ ਜਦੋਂ ਦੂਜੀ ਵਾਰੀ ਫੇਰ ਦੇ ਖੈਮੇ ਦੇ ਕੋਲ ਆਏ ਆਣ ਕੇ ਦੇਖੇ ਸੈਯਦਾ ਦੀ ਖੈਮੇ ਚ ਨਹੀਂ ਮੇਰਾ ਮੌਲਾ ਇੰਤਜ਼ਾਰ ਕਰ ਰਿਹਾ ਇਹਨੂੰ ਸੈਯਦਾ ਦੀ ਸਾਹਮਣੇ ਆਈਏ ਮੇਰਾ ਮੌਲਾ ਆਦਾ ਬਾਅਦ ਜਾਈ ਰਾਤ ਦਾ ਵੇਲਾ ਹੈ ਪਰਦਾਦਾਰ ਹੈ ਬੁਰਖਾ ਪਾਇਆ ਹੋਏ ਰਾਤ ਦੇ ਵੇਲੇ ਬਾਹਰ ਕਿਉਂ ਗਈ ਆਵੇ ਮੇਰੀ ਸੈਨਾ ਦੀ ਇੱਕ ਤੇ ਅੱਬਾਸ ਨੂੰ ਮਿਲ ਕੇ ਆਈ ਆ ਤੇ ਦੂਜਾ ਇੱਕ ਜ਼ਰੂਰੀ ਕੰਮ ਕੀਤਾ ਹੈ ਮੇਰਾ ਮੌਲਾ ਆਦਾ ਉਹ ਕਿਹੜਾ ਕੀਤਾ ਹੈ ਆਵਾਜ਼ ਆਈਏ ਤੇਰੀ ਮੱਖ ਚਲਗਾ ਵੇਚ ਗਈ ਹੈ ਮਵੀਰ ਤੇਰੇ ਕਤਲ ਦੀ ਦੇਖਣ ਜਾਏ ਮੱਤਾ ਉੱਥ ਕੋਈ ਸੰਗਰੇਜ਼ਾ ਹੋਵੇ ਮੇਰੇ ਵੀਰ ਦੇ ਸਖਾ ਮੈਂ ਦੁਖਾ ਗਈ ਹੈ ਮਵੀਰ ਕਰ ਆਵਾਂ ਜਾ ਸਫਾਏ
ਬਾਲ ਮੈਂ ਕਨੂ ਪਹਿਲੇ ਨਾਲ ਵਾਲਾਂ ਦੇ ਦਿੱਤਾ ਝਾੜੂ ਮਾਰਾ ਦੋਨੋ ਭੈਣ ਬੇੜਾ ਗੱਲ ਲੱਗ ਕੇ ਰੋਂਦੇ ਰਹਿਣ ਮੇਰੀ ਸਹਿਣਾ ਜੇ ਹੁਸੈਨ ਜਿਹੜੀ ਰਾਤ ਗੁਜ਼ਰ ਗਈ ਏ ਗੁਜ਼ਰ ਗਈ ਏ ਇਤਨੀ ਮਿਹਰਬਾਨੀ ਕਰ ਜਿਹੜੀ ਰਾਂਦੀ ਆਈ ਤੂੰ ਮੇਰੇ ਸਾਹਮਣੇ ਬੈਠਾ ਰਹਿ ਮੈਂ ਤੇਰਾ ਰੱਜ ਕੇ ਮੂੰਹ ਵੇਖ ਲਵ ਤੈਂ ਤੁਰ ਵੰਜਣਾ ਹੈ ਅਸਾਂ ਰੋਲ ਵੰਜਣਾ ਹੈ ਔਲਾਦ ਵਾਲੇ ਆ ਉਹ ਗੁਜ਼ਰਦੀ ਪਈ ਏ ਰਾਤ ਸੁਬਾਹ ਦੀ ਸਫੈਦੀ ਜ਼ਾਹਿਰ ਹੋਈ ਹੁਣ ਮਾਤਮ ਕਰਨਾ ਨੇ ਅਜੋ ਸਹਿਣ ਮੇਰਾ ਜੁਮਲਾ ਨਾ ਲਾਇਆ ਹੋਵੇ ਮੇਰਾ ਮੌਲਾ ਬੁਲਾ ਕੇ ਆਦਾ ਅਖਬਾਰ ਜੀ ਬਾਬਾ ਮੇਰਾ ਲਾਲ ਅਜ਼ਾਨ ਦੇ ਬਾਬਾ ਅੱਜ ਮੈਂ ਦੇਵਣੀ ਏ ਹਾਂ ਮੇਰਾ ਲਾਲ ਅੱਜ ਤੈਂ ਅਜ਼ਾਨ ਦੇਵਣੀ ਏ ਬਾਬਾ ਅੱਗੇ ਤੇ ਦੂਜਾ ਮੁਅੱਜ਼ਨ ਦੇਂਦਾ ਰਹੇ ਸਹੀ ਅਜ਼ਾਦ ਹੈ ਅੱਜ ਤੂੰ ਦੇ ਦੁਨੀਆਂ ਨੂੰ ਪਤਾ ਲੱਗ ਜਾਏ ਅਕਬਰ ਆਖਰੀ ਅਜ਼ਾਨ ਫਿਆ ਦੇਂਦਾ ਤੂੰ ਮੇਰਾ ਨਬੀ ਦੀ ਸ਼ਕਲ ਵਾਲਾ ਪੁੱਤਰ ਹੈ ਮੇਰਾ ਲਾਲ ਤੂੰ ਅਜ਼ਾਨ ਦੇ ਮੇਰੀਆਂ ਭੇੜੀ ਸੁਣ ਲੈਣ ਤੇਰੀ ਪਾਲਣ ਵਾਲੀ ਤੇਰੀ ਆਖਰੀ ਅਜ਼ਾਨ ਸੁਣ ਲਵੇ ਮੇਰੀਆਂ ਭੇਣੀ ਸੁਣ ਲੈਣ ਅਲੀ ਅਕਬਰ ਕਦਮਾਂ ਜਾ ਦਲਾ ਜਾਦਾ ਬਾਬਾ ਤੇਰੀਆਂ ਭੇਣੀ ਤੇ ਸੁਣ ਲੈ ਸਰ ਮੇਰੇ ਹਿੱਸੇ ਦੀ ਭੇਣ ਮਦੀਨੇ ਬੈਠੀ ਆਈ ਮੇਰੀ ਭੇਣ ਮੇਰੀ ਅਜ਼ਾਨ ਕਿਵੇਂ ਸੁਣਦੀ ਸਲਾਮਤ ਰਹੋ ਆਬਾਦ ਰਹੋ ਮੇਰਾ ਮੌਲਾ ਦੇ ਮੇਰਾ ਲਾਲ ਅਜ਼ਾਨ ਤੂੰ ਦੇ ਸੁਗਰਾ ਤੱਕ ਮੈਂ ਪਹੁੰਚਾ ਦੇ ਸਾ ਮੈਂ ਇਮਾਮ ਆ ਇਮਾਮ ਦੇ ਕੰਟਰੋਲ ਚ ਹਰ ਸ਼ੈ ਹੁੰਦੀ ਮੈਂ ਹਵਾ ਨੂੰ ਹੁਕਮ ਦੇਣਾ ਤੇਰੀ ਆਵਾਜ਼ ਮਦੀਨੇ ਪਹੁੰਚਾ ਦੇ ਸੀ ਅਲੀ ਅਕਬਰ ਤਯੰਮਮ ਕਰਕੇ ਗੁਲਦਸਤਾ ਅਜ਼ਾਨ ਤੇ ਆਇਆ ਨਿੰਬਰ ਕੋਈ ਨਹੀਂ ਟਿੱਬੇ ਤੇ ਖਲੋ ਗਿਆ ਮੂੰਹ ਕਰਕੇ ਕਿਬਲੇ ਦੇ ਪਾਸੇ ਪਹਿਲੀ ਵਾਰੀ ਆਖਿਆ ਅੱਲਾਹ ਅਕਬਰ ਆਖਣ ਦੀ ਦੇਰ ਆਈ ਬੀਬੀ ਜ਼ੈਨਬ ਕਨਾਤ ਨਾਲ ਲੱਗ ਗਈ ਏ ਦੇ ਕਹਿ ਦਿਓ ਮੇਰੇ ਪਿਓ ਦੀਆਂ ਨੂਹਾਂ ਕੁਰਾਨ ਠੱਪ ਦਿਓ ਤਿਲਾਵਤ ਮੌਕੂਫ ਕਰ ਦਿਓ ਮੇਰੇ ਅਕਬਰ ਦੀ ਅਜ਼ਾਨ ਸੁਣ ਲਓ ਮੇਰੇ ਬੱਚੇ ਦੀ ਆਖਰੀ ਅਜ਼ਾਨ ਸਲਾਮਤ ਰਹੋ ਅੱਜ ਮਾਤਮ ਦੀ ਰਾਤ ਤੇ ਸ਼ਰਮਾ ਕਿੰਨਰ ਹੋਣੀ ਜ਼ਹਰਾ ਦੀਆਂ ਧੀਆਂ ਤੁਹਾਡੀ ਮੁਕਾਨ ਛੱਲਣ ਆਈਆਂ ਅਲੀ ਅਕਬਰ ਨੇ ਚਾਰ ਦਫ਼ਾ ਆਖਿਆ ਅੱਲਾਹ ਅਕਬਰ ਤਮਾਮ ਬੀਬੀਆਂ ਕਨਾਟ ਨਾਲ ਲੱਗ ਕੇ ਸੁਣਦੀਆਂ ਰਹੀਆਂ ਜਦੋਂ ਅਲੀ ਅਕਬਰ ਨੇ ਆਕਸ ਅਸ਼ਹਦ ਅੱਲਾ ਇਲਾਹ ਇਲੱਲਾ ਦੋ ਦਫ਼ਾ ਆਖਿਆ ਪਹਿਲੀ ਵਾਰੀ ਆਖਿਆ ਅਸ਼ਹਦ ਅੱਲਾ ਮੁਹੰਮਦ ਰਸੂਲ ਅੱਲਾ ਆ ਕੇ ਅਲੀ ਅਕਬਰ ਵਕਫਾ ਦੇ ਦਿੱਤਾ ਹੈ ਚੁੱਪ ਕਰ ਗਿਆ ਮੇਰਾ ਮੌਲਾ ਦੇ ਕਹਿੰਦਾ ਅਕਬਰ ਅਜ਼ਾਨ ਰੋਕ ਲਈ ਗਈ ਬਾਬਾ ਥੋੜਾ ਜਿਹਾ ਵਕਫਾ ਪਿਆ ਦੇਣਾ ਕਿਉਂ ਮੇਰਾ ਲਾਲ ਆਵਾਜ਼ ਆਈ ਬਾਬਾ ਮੇਰੀ ਆਵਾਜ਼ ਮਦੀਨੇ ਗਈ ਏ ਜਦੋਂ ਮੈਂ ਆਖਿਆ ਸ਼ਹਾਦ ਵੰਨਾ ਮੁਹੰਮਦ ਰਸੂਲ ਅੱਲਾ ਮੇਰੀ ਸੁਗਰਾ ਭੇਣ ਉੱਠੀ ਏ ਦੋਨੋਂ ਹੱਥਾਂ ਸਿਰ ਤੇ ਰੱਖੇ ਹੋਏ ਕਦੀ ਨਾਨੀ ਕੋਲ ਵਹਿੰਦੀ ਏ ਕਦੀ ਦਾਦੀ ਕੋਲ ਵਹਿੰਦੀ ਏ ਜਦ ਉੱਠੋ ਮੇਰਾ ਅਕਬਰ ਫਿਰਾ ਵਾਲਾ ਹੈ ਮੇਰਾ ਫਿਰਾ ਅਜ਼ਾਨ ਪਿਆ ਦਿੰਦਾ ਹੈ ਆਬਾਦ ਰਹੋ ਸਲਾਮਤ ਰਹੋ ਸਲਾਮਤ ਰਹੋ ਸ਼ੀਆ ਸੁਨੀ ਬਾਈਆਂ ਖਤਮ ਹੋਈ ਅਜ਼ਾਨ ਹੋਈ ਏ ਸੁਬਾਹ ਦੀ ਨਮਾਜ਼ ਕਈ ਜਾਨਸਾਰ ਨਮਾਜ਼ ਪੜ੍ਹਦਿਆਂ ਤੀਰਾਂ ਦੀ ਬਾਰਿਸ਼ ਨਾਲ ਸ਼ਹੀਦ ਹੋ ਗਏ ਮੇਰੇ ਮੌਲਾ ਨੇ ਲਾਸ਼ਾਂ ਚਾਹ ਕੇ ਗੰਜੇ ਸੁਹਦਾ ਇਸ ਰੱਖ ਲਈਆਂ ਇੱਕ ਇੱਕ ਜਵਾਨ ਟੁਰਦਾ ਰਿਹਾ ਹੈ ਮੇਰਾ ਮੌਲਾ ਟੁਰੇਂਦਾ ਰਿਹਾ ਹੈ ਕਸਮ ਚਾਹ ਤੇ ਆਦਾ ਇੱਕ ਜਵਾਨ ਹੈ ਸਿਰਫ ਪੂਰੇ ਕਰਬਲਾ ਦੇ ਸ਼ਹੀਦਾਂ ਚੋਂ ਇੱਕ ਜਵਾਨ ਹੈ ਜਿਸ ਨੂੰ ਸੱਤ ਵਾਰੀ ਘੋੜੇ ਤੇ ਚੜਾਇਆ ਹੈ ਤੇ ਸੱਤ ਵਾਰੀ ਨਹਾਇਆ ਹੈ ਉਹ ਕੌਣ ਹੈ ਅਲੀ ਅਕਬਰ ਮੇਰਾ ਮੌਲਾ ਚੜਾ ਲੈਂਦਾ ਹੈ ਜਦੋਂ ਅਕਬਰ ਘੋੜਾ ਤੋੜਦਾ ਹੈ ਸੈਯਦਾਂ ਅਲੀ ਅਕਬਰ ਲੈ ਪਾਉਂਦਾ ਹੈ ਜਦੋਂ ਸੱਤਵੀਂ ਵਾਰੀ ਲਹਾਇਆ ਪੁੱਤਰ ਉਹ ਕਹਿੰਦਾ ਬਾਬਾ ਯਾ ਤੋੜਨ ਦੇ ਯਾ ਮੈਨੂੰ ਚੜਾ ਨਹੀਂ ਯਾ ਲਹਾ ਨਹੀਂ ਮੇਰਾ ਮੌਲਾ ਹਾਂ ਨਾ ਲਾ ਕਹਿੰਦਾ ਤੇਰਾ ਕੋਈ ਅਕਬਰ ਹੋਦਾ ਤੈਨੂੰ ਪਤਾ ਲੱਗਦਾ ਜਵਾਨ ਪੁੱਤਰ ਮੌਤ ਦੇ ਪਾਸੇ ਕਿਵੇਂ ਵਹਿਦੇ ਉਹ ਮੇਰਾ ਲਾਲ ਤੂੰ ਮੇਰਾ ਨਬੀ ਦੀ ਸ਼ਕਲ ਵਾਲਾ ਪੁੱਤਰ ਆਬਾਦ ਰਹੋ ਸਲਾਮਤ ਰਹੋ
ਮੈਂ ਜੁਮਲਾ ਦਾ ਜੇ ਜਿਸ ਬੈਠੇ ਹੋ ਤੁਰਦੇ ਰਹੇ ਜਵਾਨ ਅਨਸਾਂ ਤੁਰ ਗਏ ਬੀਬੀ ਰੁਕਈਆ ਦੀ ਜੋੜੀ ਤੁਰ ਗਈ ਦੋ ਪੁੱਤਰ ਮੇਰੀ ਸਹਿਣ ਦੇ ਕਰਬਲਾਏ ਸ਼ਹੀਦ ਹੋਏ ਜਦ ਰੁਕਈਆ ਦੀ ਜੋੜੀ ਵੀ ਤੁਰ ਗਈ ਉਸ ਵੇਲੇ ਬੀਬੀ ਜ਼ੈਨਬ ਦੋਹਾਂ ਪੁੱਤਰਾਂ ਨੂੰ ਬੁਲਾ ਕੇ ਆ ਦੀਏ ਭੈਣ ਦੋ ਵਾਰੀ ਉਜੜੀਏ ਇੱਕ ਵਾਰੀ ਪਹਿਲੇ ਇੱਕ ਵਾਰੀ ਹੁਣ ਤੂੰ ਸਾਡੇ ਦੇ ਰਹੇ ਹੋ ਅੰਮਾ ਇਜਾਜ਼ਤ ਲੈ ਦੇ ਸਾਡਾ ਕੋਈ ਇਨਕਾਰ ਨਹੀਂ ਅਸਾਂ ਤਾਂ ਬੜੇ ਉਬਾਲੇ ਆ ਮਾਮਾ ਗਾਜ਼ੀ ਮਾਮੇ ਹੁਸੈਨ ਕੋਲ ਵੰਜਣ ਨਹੀਂ ਦਿੰਦਾ ਮੇਰੀ ਸਹਿਣ ਆ ਦੀਏ ਛੱਡ ਮਾਰੋ ਆਪਣੇ ਮਾਮੇ ਗਾਜ਼ੀ ਨੂੰ ਸ਼ਹਿਜ਼ਾਦਿਆਂ ਨੇ ਗਾਜ਼ੀ ਪਾਕ ਨੂੰ ਬੁਲਾਇਆ ਸੈਯਦਾਜ਼ੀ ਦੇਖਿਆ ਜੇ ਮੇਰੇ ਪੁੱਤਰਾਂ ਨੂੰ ਲੈ ਜਾ ਹੱਥ ਬਣ ਕੇ ਜਾ ਮਖਦੂਮਾ ਕਿੱਥੇ ਲੈ ਵੰਜਾ ਆਵਾਜ਼ ਆਈਏ ਹੁਸੈਨ ਤੋਂ ਇਜਾਜ਼ਤ ਲੈ ਦੇ ਗਾਜ਼ੀ ਹੱਥ ਜੋੜ ਕੇ ਆਦਾ ਮੈਂ ਤੁਹਾਡਾ ਘਰ ਉਜੜਦਾ ਕਿਵੇਂ ਵੇਖ ਲਵਾਂ ਮੇਰੀ ਸਹਿਣ ਆ ਜੇ ਤੂੰ ਨਾ ਲੈ ਵੈਂਦਾ ਇਤਨਾ ਕਰ ਹੁਸੈਨ ਨੂੰ ਆਖ ਮੇਰੇ ਖੈਮੇ ਚਾਵੇ ਜਦੋਂ ਗਾਜ਼ੀ ਰੋਂਦਾ ਗਿਆ ਮੇਰਾ ਮੌਲਾ ਦਾ ਬਾਸ ਰੋਂਦਾ ਚੂਵੇ ਆਵਾਜ਼ ਆਈਏ ਭੈਣ ਦੇ ਵਾਲ ਖੁੱਲੇ ਪੁੱਤਰਾਂ ਨੂੰ ਗੱਲ ਆਈ ਬੈਠੀਏ ਬਾਰ ਬਾਰ ਆਡੀਏ ਵਹਿੰਦੇ ਕਿਉਂ ਨਾ ਮੌਲਾ ਤੁਹਾਨੂੰ ਬੁਲਾ ਰਹੀ ਹੈ ਤੁਹਾਡੀ ਭੈਣ ਮੇਰਾ ਮੌਲਾ ਉੱਠ ਕੇ ਖੈਮੇ ਚਾਹੇ ਮੇਰੀ ਪਾਕ ਸਹਿਣ ਨੇ ਚਾਦਰ ਵਿਛਾਈਏ ਮੇਰਾ ਵੀਰ ਬੇਵਾਂਝ ਆਵਾਜ਼ ਆਈਏ ਅੱਜ ਬਾਹਾਂ ਦੀ ਰੋਸ ਨਹੀਂ ਮੈਂ ਫਜਰ ਵੇਲੇ ਦਾ ਉਜੜਦਾ ਪਿਆ ਆਵਾਜ਼ ਆਈਏ ਤੂੰ ਬੇਵਾਂਝ ਮੈਂ ਤੇਰਾ ਸਦਕਾ ਲੈ ਆਵਾ ਮੇਰੇ ਨਾਨੇ ਦਾ ਫਰਮਾਨ ਜ਼ਿਆਦਾ ਮੁਸੀਬਤ ਆ ਜਾਏ ਸਦਕਾ ਦੇਵੋ ਤੂੰ ਬੇਵਾਂਝ ਮੈਂ ਤੇਰਾ ਸਦਕਾ ਲੈ ਆਵਾ ਮੇਰਾ ਮੌਲਾ ਚਾਦਰ ਤੇ ਬਹਿ ਗਿਆ ਸੈਨ ਚੰਦ ਕਦਮ ਪਿੱਛੇ ਹੱਟੀਏ ਖੈਮੇ ਦੇ ਦੋਸ਼ ਪਰਦਾ ਲੱਗਾ ਹੋਇਆ ਪਰਦਾ ਇੱਕ ਪਾਸੇ ਕੀਤਾ ਹੈ ਸੱਜੇ ਹੱਥ ਨਾਲ ਇਸ਼ਾਰਾ ਕੀਤਾ ਹੈ ਦੋਨੋ ਅਨੋ ਮੁਹੰਮਦ ਕਫਨ ਪਾਏ ਹੋਏ ਤਾਸੁਲ ਹਨਕ ਵਲਾਏ ਹੋਏ ਮਾਮੇ ਦੇ ਕੋਲ ਆ ਕਰਨ ਮਾਮਾ ਸਦਕੇ ਦਾ ਸਲਾਮ ਹੋਵੀ ਮੇਰਾ ਮੌਲਾ ਜਾਓ ਮੇਰੇ ਪੁੱਤਰਾਂ ਉਹ ਕਫਨ ਕਹਿ ਪਵਾਏ ਨੀ ਆਵਾਜ਼ ਆਈਏ ਮਾਮਾ ਫਜਰ ਵੇਲੇ ਦੇ ਮਾਂ ਨੇ ਪਵਾਏ ਮੇਰਾ ਮੌਲਾ ਜਦੋਂ ਆਖਿਆ ਸੋ ਮਾਂ ਨੇ ਪਵਾਇਨ ਸੈਯਦ ਦੀ ਢਾ ਨਿਕਲੀਏ ਆਵਾਜ਼ ਆਈ ਪੁੱਤਰਾਂ ਫਿਰ ਰੋਂਦੇ ਕਿਉਂ ਹੋ ਜਦੋਂ ਮਾਂ ਨੇ ਕਫਨ ਪਵਾ ਛੋੜੇ ਆਵਾਜ਼ ਆਈ ਮਾਮਾ ਰੋਂਦੀ ਇਹ ਗੱਲ ਏ ਜਦੋਂ ਮਾਂ ਨੇ ਸਾਡੇ ਤਾਸੁਲ ਹਨਕ ਵਲਾਇਨ ਅੱਲਾ ਜਾਣੇ ਉਹ ਬੀਬੀ ਕੌਣ ਏ ਕਦੀ ਖੈਮੇ ਦੇ ਸੱਜੇ ਰੋਂਦੇ ਲੰਘ ਵੈਂਦੀ ਏ ਕਦੀ ਖੱਬੇ ਪਾਸਿਓ ਲੰਘ ਵੈਂਦੀ ਏ ਕਦੀ ਆਦੀਆ ਉਜੜ ਗਈ ਏ ਉਹ ਮੇਰੀ ਦੀ ਜ਼ੈਨਬ ਮੇਰਾ ਮੌਲਾ ਰੋ ਗਿਆ ਦੋ ਤੇ ਮੇਰੀ ਉਜੜੀ ਮਾਂ ਜ਼ਹਰਾ ਮੇਰੀ ਮਾਂ ਬੱਕੀਆ ਛੋੜ ਕੇ ਆ ਗਈ ਏ ਸਲਾਮਤ ਰਹੋ ਆਬਾਦ ਰਹੋ ਜੇ ਜਦ ਬੈਠੇ ਹੋ ਬੜੀ ਉੱਚੀ ਮਕਾਨ ਦੇ ਰਹੇ ਹੋ ਅੱਜ ਮਾਤਮ ਕਰਨਾ ਹੈ ਅੱਜ ਮਾਤਮ ਦੀ ਰਾਤ ਤੇ ਖਾਲਿਕ ਕਾਇਨਾਤ ਦੀ ਕਸਮ ਅੱਜ ਕਰਬਲਾ ਭਰਿਆ ਹੋਇਆ ਹੈ ਮਾਤਮੀਆਂ ਨਾਲ ਸਿਖਰਾਸ ਦਾ ਸੈਯਦਾਦੀਆਂ ਦੀ ਚੜ੍ਹਾਦੇ ਘੋੜੇ ਤੇ ਮੇਰੇ ਮੌਲਾ ਦੇ ਅਕਬਰ ਛੋਟੇ ਨੂੰ ਚੜ੍ਹੇ ਸੀ ਕਿ ਬੜੇ ਨੂੰ ਬਾਬਾ ਜੀ ਨੇ ਹੁਕਮ ਛੋਟੇ ਨੂੰ ਤੂੰ ਚੜ੍ਹਾ ਬੜੇ ਨੂੰ ਮੈਂ ਸਵਾਰ ਕਰੇ ਨਾ ਅਲੀ ਅਕਬਰ ਨੇ ਛੋਟੇ ਨੂੰ ਚਾਹ ਕੇ ਮੂੰਹ ਚੁੰਮ ਕੇ ਆਪਣੇ ਵੀਰ ਦਾ ਘੋੜੇ ਤੇ ਰੱਖਿਆ ਜੋ ਕਿ ਅੱਜ ਅੱਲ੍ਹਾ ਦੇ ਹਵਾਲੇ بسم اللہ الرحمن الرحیم نصر من اللہ وفتح قریب آج کے علی اکبر آ جائے میری پھپھی دا لال اللہ دے حوالے میرے مولا نے وڈے نوں رکھا ہے زینے مٹھا چمکیا کس انا للہ و انا الیہ راجعون خیمے ہائے ہائے دی آواز آئی دونوں شہزادے ترن لگے میرے آواز دی طرف نہیں جان دے منا رومن دی رات جدوں ترے شہزادے اجے 11 قدماں تے بھی کھوڑے نہ ہن گئے ਸੈਯਦਾਦਿਆਂ ਦੀ ਅੰਮਾ ਫਿਜ਼ਾ ਮੇਰੇ ਪੁੱਤਰਾਂ ਨੂੰ ਬੁਲਾ ਫਿਜ਼ਾ ਸਾਢ ਮਾਰੀ ਆਉਣਾ ਮੁਹੰਮਦ ਮਾਂ ਦੀ ਆਈ ਵੱਲ ਆਓ ਦੋਨੋਂ ਦਰਵਾਜ਼ੇ ਤੇ ਆ ਗਏ ਘੋੜਿਆਂ ਤੇ ਚੜੇ ਹੋਏ ਤਲਵਾਰਾਂ ਹੱਥਾਂ ਵਿੱਚ ਅੰਮਾ ਸਲਾਹ ਬਦਲੀਏ ਨਹੀਂ ਮੇਰੇ ਪੁੱਤਰਾਂ ਸਲਾਹ ਨਹੀਂ ਬਦਲੀ ਅੰਮਾ ਫਿਰ ਵਾਪਸ ਕਿਉਂ ਬੁਲਾਇਆ ਆਪੇ ਤੇ ਸਦਕਾ ਕੀ ਪਈ ਸੈਯਦਾਦਿਆਂ ਦੀ ਇਸ ਵਾਸਤੇ ਬੁਲਾਇਆ ਤੁਹਾਡਾ ਬਾਬਾ ਕੋਈ ਨਹੀਂ ਉਹ ਮਦੀਨੇ ਚ ਨਸੀਹਤ ਮੈਂ ਕਰਨੀ ਹੈ ਤੁਸੀਂ ਜਾ ਰਹੇ ਹੋ ਮੈਦਾਨ ਚ ਜਦ ਤੱਕ ਲੜਦੇ ਰਹੋ ਇੱਕ ਦੂਸਰੇ ਤੋਂ ਜੁਦਾ ਨਹੀਂ ਹੋਣਾ ਅੰਮਾ ਕੋਸ਼ਿਸ਼ ਕਰੇ ਸਾ ਮੇਰੇ ਪੁੱਤਰਾਂ ਜੰਗ ਕਰੋ ਲੋਕ ਆਪ ਆਖੇ ਜਾਂ ਫਿਰ ਤਿਆਰ ਦੇ ਪੋਤਰੇ ਪੈ ਲੜਦੇ ਅੰਮਾ ਠੀਕ ਹੈ ਬਹਾਦਰੀ ਦਿਖੇ ਸਾ ਉਸ ਤੋਂ ਬਦਲ ਦੇ ਨਕਸ਼ੇ ਯਾਦ ਆਵੇ ਸਨ ਮੇਰੀ ਸੈਨਾ ਦੀ ਸ਼ਾਬਾਸ਼ ਤੀਸਰੀ ਗੱਲ ਕਰੇ ਨਹੀਂ ਆ ਜਦ ਤੱਕ ਲੜਦੇ ਰਹੋ ਪਾਣੀ ਨਹੀਂ ਮੰਗਣਾ
ਤੁਹਾਡਾ ਮਾਮਾ ਫਜਰ ਵੇਲੇ ਦਾ ਗਰੀਬ ਹੋ ਗਿਆ, ਦਰਿਆ ਦੇ ਪਾਸੇ ਵੇਖਣਾ ਨਹੀਂ, ਅਮਨ ਇਸੇ ਵੇਖਦੇ। ਮੇਰੇ ਪੁੱਤਰਾਂ, ਮੇਰੀ ਆਖਰੀ ਨਸੀਹਤ ਸੀ, ਅੱਜ ਤੂੰ ਸਮਝਣਾ ਹੈ ਜੰਨਤ ਨਾਨੀਆਂ ਨੂੰ ਨਵਾਸੇ ਬੜੇ ਪਿਆਰੇ ਹੁੰਦੇ। ਤੁਹਾਡੀ ਨਾਨੀ ਜ਼ਹਰਾ ਨੇ ਜੰਨਤ ਦੇ ਦਰਵਾਜ਼ੇ ਤੇ ਦੋ ਕੌਸਰ ਦੇ ਜਾਮ ਲੈ ਕੇ ਖਲੋਵਣਾ ਹੈ। ਜਦੋਂ ਤੁਸੀਂ ਗਏ, ਗੱਲ ਨਾ ਲਾ ਕੇ ਆਖਣਾ, ਆਓ ਬਿਸਮਿਲਾ ਮੇਰੀ ਧੀ ਜ਼ੈਨਬ ਦੀ ਜੋੜੀ, ਤ੍ਰੈ ਦਿਹਾੜੇ ਦੇ ਤੱਸਿਓ ਪਾਣੀ ਪੀ ਲਓ। ਮੈਂ ਨਸੀਹਤ ਕਰੇਨੀ ਆ, ਪਾਣੀ ਨਹੀਂ ਪੀਵਣਾ। ਨਾਨੀ ਦੇ ਕਦਮਾਂ ਤੇ ਹੱਥ ਲਾ ਕੇ ਆਖਣਾ, ਨਾਨੀ ਮਜਬੂਰ ਨਾ ਕਰ, ਅਸਾਂ ਪਾਣੀ ਨਹੀਂ ਪੀਵਣਾ। ਅਜੇ ਮਾਮੇ ਹੁਸੈਨ ਦੀ ਧੀ ਸਕੀਨਾ, ਅਸਰ ਨੂੰ ਗੱਲ ਨਾ ਲਾ ਕੇ ਪਿਆਲਾ ਲੈ ਕੇ ਖੇਮਿਆਂ ਚ ਪਾਣੀ ਮੰਗਦੀ ਫਿਰਦੀ ਹੈ। ਆਬਾਦ ਰਹੋ, ਸਲਾਮਤ ਰਹੋ, ਸਲਾਮਤ ਰਹੋ। ਆਜ਼ਾਦ ਰਹੋ ਸ਼ੀਆ ਸੁਨੀ ਬਾਈਆਂ, ਗਾਏ ਘੋੜੇ ਮੈਦਾਨ ਚ ਜੰਗ ਸ਼ੁਰੂ ਹੋਈ ਹੈ। ਪਹਿਲੇ ਦੀ ਆਵਾਜ਼ ਆਈ, ਅੱਲਾਹੁ ਅਕਬਰ, ਇਹਦੀ ਨਾਲ ਨਾਲ ਆਦੀ ਹੈ ਮੇਰੇ ਪੁੱਤਰ ਦਾ ਆਵਾਜ਼। ਖੁਦਾ ਜੀ, ਹਾਂ ਮਖਲੂਮਾ, ਤੇਰਾ ਹੀ ਛੋਟਾ ਪੁੱਤਰ ਹੈ। ਦੂਜੇ ਮੀਲ ਤੇ ਵੱਡੇ ਦੀ ਆਵਾਜ਼ ਆਈ, ਅੱਲਾਹੁ ਅਕਬਰ, ਸ਼ਹਿਜ਼ਾਦੀ ਆਦੀ ਹੈ, ਮੈਂ ਸੁਝਾ ਸੀ ਖੜੀ ਹਾਂ, ਇਹ ਮੇਰੇ ਵੱਡੇ ਪੁੱਤਰ ਦਾ ਆਵਾਜ਼। ਵਾਰੀ ਵਾਰੀ ਨਾਲ ਨਾਰੇ ਤਕਬੀਰ ਦੇ ਬੁਲੰਦ ਕਰਦੇ ਰਹੇ। ਆਖਿਰ ਦਰਮਿਆਨ ਚ ਫੌਜ ਆ ਗਈ, ਦੋਨੋਂ ਸ਼ਹਿਜ਼ਾਦੇ ਨਿਖੜ ਗਏ। ਸਰਦਾਰੋ ਕਹਿੰਦੇ, ਮਖਦੂਮਾ, ਤੇਰੇ ਦੋਨੋਂ ਚੰਨ ਕੁਫਰ ਦੇ ਬਦਲਾਂ ਚ ਛੁੱਪ ਗਏ। ਸ਼ਹਿਜ਼ਾਦੀ ਕਨਾਤ ਨਾਲ ਲੱਗ ਕੇ ਖੜੀ ਰਹੀ ਏ। ਔਲਾਦ ਵਾਲੇ ਆਓ, ਸ਼ੀਆ ਸੁਨੀ ਬਾਈ ਆਓ, ਤਾਂ ਕਨਾਤ ਨਾਲੋਂ ਹੱਟੀ ਏ। ਜਦੋਂ ਹੁਸੈਨ ਆਖੋ ਸਾਏ ਫੁਰ ਬੱਤ, ਮੇਰੀ ਸੈਨ ਪਿੱਛੇ ਹੱਟ ਆਈਏ। ਛੱਡ ਮਾਰ ਗਿਆ ਜੀ ਅੰਮਾ ਫਿਜ਼ਾ, ਮੇਰੇ ਵੀਰ ਨੂੰ ਬੁਲਾ, ਕਿਸ ਨੂੰ ਰੋਂਦਾ ਏ, ਮੇਰਾ ਮੌਲਾ ਸਾਹਮਣੇ ਆਇਆ। ਸ਼ਹਿਜ਼ਾਦੀ ਆਦੀ ਏ, ਰੋਂਦਾ ਕਿਉਂ ਏ? ਮੇਰੇ ਮੌਲਾ ਨੇ ਇੱਕ ਜਵਾਬ ਦਿੱਤਾ, ਗੱਲ ਲਾ ਕੇ ਭੇਣ ਮੁਸਾਫਿਰ, ਤੂੰ ਆਖੇ ਰੋ ਸੁਲਤਾਨ ਅਰਬ ਦਾ, ਤੈਨੂੰ ਆਖਿਆ ਹਾ ਭਾਈ ਵਾਲ ਨਾ ਬਣ, ਪੌਸੀ ਹਿੱਸਾ ਆਡੇ ਅੱਜ ਫਜਰ ਤੋਂ ਫਿਨ ਕੇ ਹੁਣ ਤੋੜੀ, ਰਿਆ ਲਾਸ਼ਾ ਚਾਹੀਦਾ ਸਭ ਦਾ, ਪਾ ਬੁਰਕਾਇਆ ਹੁਣ ਨਾਲ ਮੈਂ ਤੇਰਾ ਛੋਟਾ ਪੁੱਤਰ ਨਹੀਂ ਲੱਭ। ਆਬਾਦ ਰਹੋ, ਮੌਲਾ ਮੁਕਾਨ ਮਨਜ਼ੂਰ ਕਰੇ। ਮੇਰੇ ਸ਼ੀਆ ਸੁਨੀ ਬਾਈਆਂ, ਮਾਵਾਂ ਭੇਣੀ ਲੈ ਕੇ ਆਇਓ, ਤੁਹਾਨੂੰ ਜ਼ਹਰਾ ਜਿਹੜੇ ਅਸੀਂ ਮਸਾ ਕਰੇ ਸੀ, ਹਰ ਕੋਈ ਰਾਤ ਦੇ ਵੇਲੇ ਆਰਾਮ ਨਾਲ ਸਮਝੇ। ਅੱਜ ਜ਼ਹਰਾ ਦੇ ਬਛੜੇ ਦੇ ਉਜੜਨ ਦੀ ਰਾਤ, ਹਰ ਕੋਈ ਮਾਤਮ ਕਰ ਰਿਹਾ, ਚਾਹੇ ਸ਼ੀਆ ਏ ਚਾਹੇ ਸੁਨੀ ਏ। ਮੇਰਾ ਮੌਲਾ ਦੇ ਬਾਬੇ ਜਾਈ, ਤੇਰਾ ਵੱਡਾ ਪੁੱਤਰ ਪਹਿਲੇ ਲੱਥਾ ਏ, ਉਸਨੇ ਮੈਨੂੰ ਛੱਡ ਮਾਰੀ ਏ, ਮਾਮਾ ਮੇਰੀ ਮਦਦ ਨੂੰ ਆ, ਮਗਰ ਤੇਰਾ ਛੋਟਾ ਬਾਦ ਚ ਲੱਥਾ ਏ, ਉਹਦਾ ਜੁਮਲਾ ਮੈਨੂੰ ਖਾ ਗਿਆ ਏ। ਨਾ ਮੈਨੂੰ ਬੁਲਾਇਆ ਏ, ਨਾ ਗਾਜ਼ੀ ਅੱਬਾਸ ਨੂੰ ਬੁਲਾਇਆ ਏ, ਨਾ ਅਕਬਰ ਨੂੰ ਛੱਡ ਮਾਰੀ ਏ, ਕਿਸੇ ਨੂੰ ਨਹੀਂ ਬੁਲਾਇਆ। ਇੱਕ ਪਾਸੇ ਉਲਝਿਆ ਏ, ਰੋ ਕੇ ਆਦਮਾ ਮੈਂ ਛੱਡਦਾ ਪਿਆ, ਬੱਚਾ ਮਾਂ ਨੂੰ ਤਾਂ ਬੁਲਾਉਂਦਾ ਏ ਜਦੋਂ ਦੁੱਖ ਵੱਧ ਵਜੇ, ਤੇਰੇ ਪੁੱਤਰ ਤੇ ਔਖੀ ਬਣ ਗਈ ਏ। ਕੀ ਆਓ ਮੈਂ ਜੁਮਲਾ ਦਾ, ਜਦੋਂ ਅੰਮਾ ਕਰਕੇ ਬੁਲਾਇਆ, ਇੱਕ ਪਾਸੇ ਉਲਟਿਆ ਹੈ, ਦੋ ਹੱਥ ਬਾਹਰ ਆਏ, ਆਵਾਜ਼ ਆਈ, ਇੰਨਾ ਬੁਲਾ ਮਾਂ ਨੂੰ, ਮੈਂ ਜੋ ਆਈ ਬੈਠੀ ਆ, ਮੈਂ ਤੇਰੀ ਨਾਨੀ ਜ਼ਹਰਾ, ਜਦੋਂ ਦੀਆਂ ਉਜੜਦੀਆਂ ਹੋਵੇ ਨਾ ਮਾਵਾ ਆਵਾਂਦੀਆਂ। ਸਦਕੇ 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 ਸਦਕੇ, ਤੇਰੇ ਮਾਤਮ ਵਾਸਤੇ ਮੈਂ ਦੋ ਜੁਮਲੇ ਪੜਨੇ ਨੇ, ਦੁਆ ਦੇਵਣੀਆਂ ਨੇ, ਅਦੋ ਹੁਸੈਨ ਮੇਰੇ ਨਾਲ ਆ ਰਿਹਾ। ਮੇਰਾ ਮੌਲਾ ਰੋਂਦਾ ਵੀ ਰਿਹਾ, ਬੇਨ ਨੂੰ ਦਿਲਾਸੇ ਦੇਂਦਾ ਰਿਹਾ, ਹਰ ਕੋਈ ਤੁਰ ਗਿਆ, ਕੱਲਾ ਰਹਿ ਗਿਆ ਜ਼ਹਰਾ ਦਾ ਚੰਨ। ਉਸਤਾਦ ਦਮ ਬਖਸ਼ ਫੱਟੀ ਮਰਹੂਮ ਸੁਲਤਾਨ ਉਲਾ ਕਰੀਨ ਇੱਕ ਜੁਮਲਾ ਪੜਦੇ ਹੁੰਦੇ ਹਨ, ਅੱਲਾ ਇਸ ਜੁਮਲੇ ਦਾ ਸਵਾਬ ਉਹਨਾਂ ਨੂੰ ਅਦਾ ਕਰੇ। ਟਿੱਬੇ ਨਾਲ ਖਲੋ ਕੇ ਮੇਰਾ ਮੌਲਾ ਕਦੀ ਆਸਮਾਨ ਨੂੰ ਦੇਖਦਾ, ਕਦੀ ਮਕਤਲਗਾਹ ਨੂੰ ਦੇਖਦਾ, ਕਦੀ ਭੇਣੀ ਦੇ ਖੈਮੇ ਦੇਖਦਾ। ਆਖਿਰ ਮੇਰੇ ਮੌਲਾ ਦੀ ਆਵਾਜ਼ ਆਈ, ਮੇਰਾ ਅੱਲਾ, ਮੌਸਮ ਗਰਮ ਏ, ਮਿਜ਼ਾਜ ਨਰਮ ਏ, ਲੂ ਚਲਦੀ ਏ, ਪਸੀਨਾ ਆ ਰਿਹਾ, ਮੈਂ ਕੱਲਾ ਮਾਰਨ ਵਾਲੇ ਢੇਰ,
पानी बंदे तीरां दी बारिश है वतन दूर है सच्ची भेण मजबूर है बारे लाहा जुलम दा त्रेखे बेड़िया दो इन मला हेक हेक बेड़ी दा पूरा औखा करके कौशल दे किनारे से चला गया दूजी बेड़ी दा नाजुक पूर मला मजबूर पतन दूर वंजना जरूर मेरी सेना दे हुसैन अपनी नबेड़ मैं जाना ते शाम जाने सज्जाद जाने मेरे मौला ने जिदा करना शुरू कीता है रसूल अल्लाह दा फरमान है अमीर तुरे गरीब तुरे अदना तुरे आला तुरे सैयद होवे गैर सैयद होवे रसूल पाक फरमांदा है आखिरी वेले वसीयत जरूर करे मेरे मौला ने वसीयत करनी शुरू कीतियां तमाम बीबियां नूं जमा कीता है बीबी ज़ैनब दे खैमे मगर एक बीबी नहीं आई मेरा मौला दे के आ जाए बाबे जाई मेरी मां फिजा कोई नहीं एदा कनीज नवा सैयद जदवा को समा फिजा कोई नहीं सैयदा दी आज ये आही रोंदी होई चले गई है तेरा खून भरिया चेहरा देख मेरा मौला आप लगा है दरवाजे से खड़ो के आदा अम्मा क्यों आ गई है आवाज आई है बर्दाश्त नहीं होता मेरा मौला हथ नप के आदा है हर किसे नु मां ने तोड़े है तू मेरे नाल आ मेरा गल चुम के आ खायो मेरा गरीब बछड़ा मैं आदा हायो मेरी उजड़ी अम्मा तू मैनू पुत्र बना के तोर फिजा पासे नाल खलो गई जहरा दियां धियां खड़ियां मैं ज्यादा इंतजार न करावा एक बीबी है जेरी पैरां से बह गई है बोसे दे के आ दिया हाय मेरी किस्मत मेरा मौला आदा है रुबाब पैरां चू बह गई है दोनों हाथ जोड़ के आ दिए मैं सवाली बन के आई हाँ मैं नहीं आदी मैनू आवाज चुमन दे ओ भेणी दा हक मैं ये भी नहीं आदी मैनू मत्था चुमन दे ओ तेरियां धीयां दा हक मैं नहीं आदी मैनू वतन ते पहुंचा दे मगली क्या है आवाज आई एक बारी राज के अपने पैर चुम लैन दे मेरा मौला दे मेरी मां दी नूह जिवें दिल ही बोसे दे लै बोसे दे क्या दिया हाय मेरी किस्मत मेरा मौला आदा है जे ज्यादा दुखी नहीं अजे तेरे पेके वस दे मेरिया भेणी दसदा रहा कोई नहीं पेके तुरवाई पेकिया का नाम आया बन के आ दिए मैं पेके मुल्क च तुरवाएंगी होंदे असगर अकबर नाले तेरे सोने बछड़े देखन कीते थी वैदे लोग थमारे शाह मेरे सर दे खुले होए वाले मैं कुए संचा दे मैं शाम वंजा तेरी उजड़ी भेण देना एक मैं वैन पढ़ना है और शेर पढ़ना उसके बाद मैं दुआ देता बहुत उच्ची मुकान दिखी है मौला थोड़ियाँ नौकरियां मंजूर फरमाए अल्लामा हाफिज़ सुफैसन साहब किबला आला मकाम हु पर दे जब तक मजलूम हुसैन जिंदा रहे चाली बच्चे हथा च जाम नप के पानी मंगते रहे गाजी अब्बास तू बाद भी पानी मंगते रहे जद मेरे मौला ने आख्या सो मेरिया भेणी अल्लाह के हवाले चाली बच्चे खड़े हैं उन्होंने प्याले सट छोड़े जाम भन के आदम चुप कर जाओ हूं पानी किस तो मंग रहे साडा रिहा ही कोई नहीं आखिरी आसरा वो भी तुरिया वैद औलाद वाले आओ शिया सुनी बाई आओ सैयदादी ने फुफिया दे वाल खुले दिखे मां दे सारे च मिट्टी दिखी है कुबरा नू हाय किस्मत करके रोंदिया दिखे बजुर्ग तुरदे होवे बच्चे पुछदे किथे जा रहे हो सचीना बाबे दादा मना पिया दिए बाबा किन वैद आवाज आई है तेरे चाचे गाजी कोल आदिए बिस्मिल्ला मैं तेरे वीर अकबर कोल आवाज आई है बिस्मिल्ला मैं तेरी दादी जहरा नू मिलन जा रहा जदों दादी दा नाम आया रो के आदिए बाबा वाई ओ तेरी अम्मा है हर किसे नू आका है मां नू मिलन दा
مگر بابا اتنا کریں جدو ماں نو مل لاوے جلدی وال لاوے شام ہون والی ہے جدو آ کر جلدی وال لاوے میرا مولا رو کیا دے سکینہ ہو سکتا ہے میں نا ولا جدو آ کر میں نا ولا ساڈے ترے سال دی کدی اٹھ دیے کدی جان پاؤنڈی ہے رو گیا دے بابا جے تے نہیں ولنا پھر میں کتھے سمنا ہے مینو تیرے سینے دے بغیر نظر نہیں آئی میرا مولا جائے سکینہ سدا ماں پیو نال نہیں رہے تانگا لہا دے آج ماں کول سام ونی سید آدھی آدھی اٹھے تے اصغر سمجھے میرا مولا جائے اصغر نو میں لائے ویسا تو اپنی ماں کول سام ونی سید آدھی آدھی بابا میں ونی نہ دے سا میں نو دا شامی والا سے میرا مولا بھی نو گنا لاکے آدھائے میں موت جب پاسے پیالے داتے کو آکے سکینہ مل لالے میں موت جب پاسے پیالے داتے کو آکے سکینہ مل لالے تو سفر آدھے بچ دل نہ کر سکے کو پیو دا سینہ مل لالے تو سفر آدھے بچ دل نہ کر سکے کو پیو دا سینہ مل لالے جیسے آکر پھپیاں سمکام جیسے آکر پھپیاں سمکام بھالے شاہ والا زندہ اتمارا کھائے حسین میں موت جبا سے چاویں داتے کو آکے سکینہ ملنان میں موت جبا سے چاویں داتے کو آکے سکینہ ملنان تو سفرا دے دلنا کری تے کو پیو دا سینہ ملنا نہیں تو دبرا دلنا کری تے کو پیو دا سینہ ملنا جیتے آکر پھپیاں سمپاویں جیتے آکر پھپیاں سمپاویں باویں شاولا زندان ہوئے دعا کرو کوئی شریف ساڈی اجڑ نہ جائے ترے سال دی سید علی سارے چ مٹیاں پا گئے دے بابا میں کسے سمنا ہے میرا مولا دے میں موت جب سے پیالے داتے کو آکے سکینہ ملنا میں موت جب سے پیالے داتے کو آکے سکینہ ملنا تو زبرا دیش زدنا کر تے کو پیو دا سینہ ملنا لے تو زبرا دیش زدنا کر تے کو پیو دا سینہ ملنا لے جیسے آکھن پھپیاں سمباویں جیسے آکھن پھپیاں سمباویں باویں شاہ